अच्छा सलाब दा खतरा है जिमीदार भरावां ठीक उम्मीद करने सब ठीक ठाक होवंदे। भारत ने एक बार फिर दरियाए सतलुज में पानी छोड़ दिया, ये है हमारी आज की हेडलाइन। दोस्तों ये आज की हेडलाइन है कि दरियाए सतलुज दे विच फिर इंडिया ने पानी छोड़ दिया, ते तुहानू दिखाने आ अज फिर असी आए हाँ। सानू खबर मिली है ते नाले मेरी तरफों सारे दर्शकों ईद मुबारक। अज ईद का दूसरा दिन है ते साडे नाल फिर अज शैब जी मौजूद ने ते इंडिया ने पानी छड़ दिता इहदे बारे गल करने अज शैब भाई फिर अज साडे नाल मौजूद हैगे ने। ते नाले ऐद की सानू एक नवीं खबर मिली है जिहड़े इधर लोग रहिंदे ने जिन्हां दी पिछली वारी दरिया दी वहां तों जमीनां डुब्बियां नुकसान आत होए कि आवण वाले किन्ने सालां तिकर ऐद की 5 सालां तिकर कोई आंदा 7 सालां तिकर ऐतकी सैलाब का खदशा। अच्छा वीडियो शुरू करने तो पहले मैं तुहानू दसदा चला कि दवा दा वीडियो नू लाइक शेयर ते सबसक्राइब करके नाले ही घंटी दे बटन नू दबा दिया करो। वाह दी शान शान दी सानू मादरत दिया जे। हाँ जी शैब साहब पानी फिर इंडिया ने छड़ता जी, इंडिया ने कल परसों पानी फिर छड़िया है। हाँ जी किन्ने कु नहरां पानी आ रहा? तकरीबन मेरा ख्याल 2-3 किले हैगी अनुमान। 2-3 किले कल पानी आने बस ज्यादा ही आज कल ज्यादा है पानी लग गया ना थोड़ा कम। ते इलाका केड़ा ही दसा जे? इलाका ये दरिया जना राजोवाल पतन है। अच्छा ये राजोवाल पतन आ जंदा इस पासे। दोस्तों असि इधर आए होए हां राजोवाल पतन डिस्ट्रिक्ट कसूर है ते तुहानू अगे अगे चल के दिखा रहे आने नाल नाल कि इत्थों दो फाटा ने ए सैलाब दे बारे की खबर है किन्ने साल दे करांदे पर इक सैलाब आ सकदा? आ वे 5 सालां दी लगातार पानी आवेगा। अच्छा सैलाब दा ऐसा खतरा है? खतरा है कि फिर जला पाग बचाई रखे दे अगे बड़ा नुकसान आ होए साडे जिमीदार भरावां नूं। बिलकुल जी अपनी हुकूमत अगे मैं रिक्वेस्ट करना जी इन्हे बारे कुछ सोचन। हुकूमत किन्नी सही इमरान खान दी सही के नवाज शरीफ दी या जरदारी दी? नुकसान मकसद दरिया भादरों चो पानी 2 महीने पहले भी आ गया सी। अच्छा नहीं ते ए हुण वसाख ही चढ़ना है। प्यारे दोस्तां दी जिम्मेदारां दी के इंडिया नूं थोड़ा जिहा समझावण या जिथे भी बहना ने बह के ते इहदे बारे कुछ करन क्योंकि साडा इह कागजी दरिया ते हैगा ही कोई नहीं दा ते जो दिल करदा पानी छड़ दिंदे ने बदमाशी है ते ए बहुत खतरनाक काम है जी जिमीदारां भरावां वास्ते।
ਕਿ ਉਹਨਾਂ ਦੀਆਂ ਨਹਿਰਾਂ ਜਿਹੜੀਆਂ ਨੇ ਹੁਣ ਦੱਸਦੇ ਪਏ ਨੇ ਬੰਦ ਨੇ ਵਿਸਾਖ ਦੀ ਵਜ੍ਹਾ ਤੋਂ, ਕਣਕਾਂ ਪੱਕੀਆਂ ਨੇ ਤੇ ਪਾਣੀ ਇੱਧਰ ਛੱਡੀ ਜਾਂਦੇ ਨੇ, ਮਤਲਬ ਉੱਭਰਦਾ ਪਾਣੀ ਜਦੋਂ ਉਹਨਾਂ ਕੋਲ ਵੱਧ ਹੋ ਜਾਂਦਾ ਫਿਰ ਇੱਧਰ ਛੱਡ ਦਿੰਦੇ ਨੇ ਆਸੇ ਪਾਸੇ ਬੱਤੀ ਇਸਤੇਮਾਲ ਕਰਨ ਵਾਸਤੇ, ਜਾਂ ਬਾਰਡਰ ਤੇ ਜੋ ਬੱਤੀ ਇਸਤੇਮਾਲ ਕਰਦੇ ਨੇ, ਜਾਂ ਇੰਡੀਆ ਪੂਰੇ ਦੀ ਬੱਤੀ ਇਸਤੇਮਾਲ ਕਰਦੇ ਨੇ ਉਦੋਂ ਪਾਣੀ ਬੰਦ ਕਰ ਦਿੰਦੇ, ਤੇ ਜਦੋਂ ਉੱਭਰਦਾ ਉਹ ਤਾਂ ਮਤਲਬ ਡੁੱਬਣ ਲੱਗਦੇ ਇੱਧਰ ਛੱਡ ਦਿੰਦੇ, ਪਾਣੀ ਸਾਡਾ ਨੁਕਸਾਨ ਕਰਦੇ ਨੇ, ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਕਰਦੇ ਪਏ ਨੇ, ਜ਼ੁਲਮ ਕਰਦੇ ਨੇ ਪਾਕਿਸਤਾਨ ਲੇਕਿਨ ਇੰਡੀਆ ਇੱਕ ਬਹੁਤ ਸਟਰੋਂਗ ਮੁਲਕ ਹੈ ਜੀ, ਫਿਰ ਇੰਡੀਆ ਬੇਸ਼ੱਕ ਸਟਰੋਂਗ ਮੁਲਕ ਹੈ, ਉੱਥੇ ਆਲਮੀ ਜਗ੍ਹਾ ਦੇ ਆਲਮੀ ਜਿਹੜੀ ਨਾ ਆਲਮੀ ਦਲ ਤੇ ਉੱਥੇ ਕਰਨ, ਸਾਡੇ ਸੁਣਨ ਦਿਕਰ ਆਈ ਕਿ ਇੰਡੀਆ ਸਾਡੇ ਤੋਂ 200 ਸਾਲ ਅੱਗੇ ਚਲਾ ਗਿਆ, ਦੇਖੋ ਜੀ ਉਹਨਾਂ ਦੀ ਫਿਰ ਜਿਹੜੀ ਇਹਦੀ ਸਾਰਿਆਂ ਨਾਲ ਵੱਡੀ ਵਜ੍ਹਾ ਕਰਪਸ਼ਨ ਵੀ ਹੈ, ਮੁਖਲਸ ਹੈ ਅਸਲ ਜਿਹੜੀ ਗੱਲ ਇਹ ਆ, ਸਾਨੂੰ ਵੀ ਮੁਖਲਸ ਹੋਣਾ ਚਾਹੀਦਾ, ਨਾਲੇ ਉਹਨਾਂ ਚ ਦੋ ਨੰਬਰੀ ਕਾਟੇ, ਤੇ ਲਿਹਾਜ਼ਾ ਇਹ ਜਿਹੜਾ ਨਾ ਇਹ ਜ਼ੁਲਮ ਬੜਾ ਵੱਡਾ ਜ਼ਿਮੀਦਾਰ ਨਾਲ, ਇਹ ਜ਼ਿਮੀਦਾਰਾਂ ਦਾ ਜਿਹੜਾ ਨਾ ਇਹ ਫੈਸਲਾ ਉਹਨਾਂ ਦੇ ਹੱਕ ਚ ਕਰੋ, ਨਾ ਕਿ ਹਰ ਸਾਲ ਉਹਨਾਂ ਦੀ ਜਿਹੜੀ ਫਸਲ ਜਿਹੜੀ ਉਹਨਾਂ ਨੇ ਕਮਾਉਣੀ ਹੁੰਦੀ ਹੈ ਠੇਕੇ ਤੇ ਲਈ ਹੁੰਦੀ ਹੈ, ਉਹ ਉਹਨਾਂ ਨੂੰ ਪੱਲੋਂ ਪੈ ਜਾਂਦੀ, ਗਰੀਬਾਂ ਨੂੰ ਉਹਨਾਂ ਦੇ ਮੂੰਹ ਉੱਪਰ। ਇਹ ਦੋਸਤੋ ਜਿਹੜਾ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਇਹ ਸਿੱਧਾ ਸਾਡਾ ਇੱਥੋਂ ਕਿਹੜਾ ਆਪਣੇ ਇਲਾਕੇ ਤੋਂ ਕਸੂਰ ਤੋਂ ਸ਼ੁਰੂ ਹੁੰਦਾ ਹੈ ਦਰਿਆ, ਕਿਹੜਾ ਵਜਦਾ ਨਗਰ, ਨਗਰ ਤੋਂ ਸ਼ੁਰੂ ਹੁੰਦਾ ਦਰਿਆ, ਦਰਿਆਏ ਸਤਲੁਜ ਨਿਕਲ ਕੇ ਤੇ ਭਿੱਖੀ ਪਿੰਡ ਕਸੂਰ ਦੇ ਵਿੱਚ, ਉੱਥੋਂ ਫਿਰ ਇੰਡੀਆ 'ਚ ਐਂਟਰ ਹੋ ਜਾਂਦਾ, ਅਤੇ ਉਦੋਂ ਬਾਅਦ ਇੱਧਰ ਰੰਗੇ ਵਾਲਾ ਰਤਨੇ ਵਾਲਾ ਉੱਥੋਂ ਇਹ ਦਰਿਆ ਨਿਕਲਦਾ, ਫਿਰ ਦੁਬਾਰਾ ਪਾਕਿਸਤਾਨ 'ਚ ਕਦੀ ਇੰਡੀਆ 'ਚ ਦਾਖਲ ਹੋ ਜਾਂਦਾ, ਕਦੀ ਪਾਕਿਸਤਾਨ 'ਚ ਹੋ ਜਾਂਦਾ, ਇਹ ਲਗਾ ਜਾਂਦਾ ਸਿੱਧਾ ਬਹਾਵਲਪੁਰ, ਅਤੇ ਬਹਾਵਲਪੁਰ ਤੋਂ ਫਿਰ ਇਹ ਅਗਾਂਹ ਜਾ ਕੇ ਅਤੇ ਦਰਿਆਏ ਸਿੰਧ ਦੇ ਵਿੱਚ ਦਾਖਲ ਹੋ ਕੇ ਬਹੀਰਾ ਅਰਬ ਦੇ ਵਿੱਚ, ਇਹ ਪਾਣੀ ਸਾਰਾ ਜ਼ਾਇਆ ਹੋ ਰਿਹਾ। ਸਾਡੀ ਇਹ ਵੀ ਅਪੀਲ ਹੈ ਕਿ ਕਾਲਾ ਬਾਗ ਡੈਮ ਚਲੋ ਇਹਨਾਂ ਨੇ ਨਹੀਂ ਬਣਾਇਆ, ਲੇਕਿਨ ਉਹਦੇ ਮੁਕਾਬਲੇ 'ਤੇ ਕੋਈ ਕੁਛ ਡੈਮ ਬਣਾ ਦਿੰਦੇ ਜਿਹਦੀ ਵਜ੍ਹਾ ਤੋਂ ਦਰਿਆਏ ਚਨਾਬ ਅਤੇ ਦਰਿਆਏ ਜੇਹਲਮ ਉਹਨਾਂ ਦਾ ਪਾਣੀ ਸਾਡਾ ਇੱਥੇ ਰੁਕਦਾ ਨਾ। ਸਾਡੀ ਤਾਂ ਇਹ ਅਪੀਲ ਸੀ ਕਿ ਡੈਮ ਇਹਨਾਂ ਬਣਾਏ ਕੋਈ ਨਹੀਂ, ਪਤਾ ਨਹੀਂ 27 ਡੈਮ ਨੇ ਕਿ 28 ਡੈਮ ਨੇ ਸਾਡੇ ਕੋਲ ਸਾਰੇ, ਜਿਹਦੀ ਵਜ੍ਹਾ ਤੋਂ ਸਾਡਾ ਪਾਣੀ ਨਹੀਂ ਰੁਕਦਾ, ਅਤੇ ਉਹ ਪਾਣੀ ਜਿਹੜਾ ਹੈ ਉਹ ਬਹੀਰਾ ਅਰਬ ਦੇ ਵਿੱਚ ਸਾਰਾ ਦਰਿਆਵਾਂ ਦਾ ਪਾਣੀ ਜਿਹੜਾ ਉਹ ਜ਼ਾਇਆ ਹੋ ਰਿਹਾ, ਅਤੇ ਇਹ ਸਾਡੀ ਹਕੂਮਤ ਦੀ ਅੱਗੇ ਅਪੀਲ ਹੈ। ਇਸ ਵਾਮ ਨੂੰ ਯਾਦ ਇਹਨਾਂ ਨੂੰ ਮਲਕ ਸਾਹਿਬ ਦੇ ਅਮੀਰ ਹੈ, ਮਲਕ ਸਾਹਿਬ ਕੁਛ ਕਰ ਦੇਣ, ਚਲੋ ਅੱਲਾ ਕਰੇ ਜੀ ਬਣੀ, ਰਿਕੁਐਸਟ ਕਰਨ ਉਹਨਾਂ ਮਲਕ ਅਹਿਮਦ ਖਾਨ ਸਾਹਿਬ ਜੀ, ਵਜ਼ੀਰ ਆਜ਼ਮ ਪਾਕਿਸਤਾਨ ਦੇ ਕਰੀਬੀ ਬੰਦੇ ਨੇ, ਅਤੇ ਮਿਹਰਬਾਨੀ ਉਹਨਾਂ ਦੀ ਬਣੀ ਆਵਾਮ 'ਤੇ ਥੋੜ੍ਹਾ ਜਿਹਾ ਆਵਾਮ ਵਿਚਾਰੀ ਆਇਆ ਕਿ ਅਗਰ ਪਾਣੀ ਆ ਗਿਆ ਤਾਂ ਵਾਮ ਮਾਰੀਏ, ਅੱਲਾ ਤਾਲਾ ਬਚਾਏ ਜੀ ਇਹ ਆਫਤਾਂ ਤੋਂ। ਅਤੇ ਦੋਸਤੋ ਇਹ ਸੀ ਅੱਜ ਦੀ ਵੀਡੀਓ, ਕਿਹੋ ਹੀ ਲੱਗੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਅਤੇ ਮਿਲਣਾ ਤੁਹਾਨੂੰ ਬਹੁਤ ਜਲਦ ਅਗਲੀ ਵੀਡੀਓ 'ਤੇ, ਨਵੀਂ ਵੀਡੀਓ ਵੀ ਆਉਣ ਵਾਲੀ ਇੱਕ ਬਜ਼ੁਰਗ ਦੀ, ਜਿਹੜਾ ਇੰਡੀਆ ਦੇ ਵਿੱਚੋਂ ਫਿਰੋਜ਼ਪੁਰ 'ਚ ਕਿਵੇਂ ਉਹਨਾਂ ਨੇ ਦਰਿਆ ਕ੍ਰਾਸ ਕਰਕੇ ਅਤੇ ਪਾਕਿਸਤਾਨ ਦੇ ਵਿੱਚ ਆਏ ਬਚ ਬਚਾ ਕੇ, ਅਤੇ ਕਿਹੜਾ ਗੁਰੂ ਹਿੰਦੂ ਸੀ ਜਿਹਨੇ ਉਹਨਾਂ ਦੇ ਗਾਓਂ 'ਤੇ ਹਮਲਾ ਕੀਤਾ, ਇਹ ਅਗਲੀ ਵੀਡੀਓ ਆਵੇਗੀ। ਅਤੇ ਮੇਰੀ ਤਰਫੋਂ ਤੁਹਾਨੂੰ ਸਾਰਿਆਂ ਨੂੰ ਬੜੀ ਬੜੀ ਦਿਲੀ ਈਦ ਮੁਬਾਰਕ, ਅੱਲਾ ਹਾਫਿਜ਼।